जस पंजाबी देख रहे सारे दर्शकों का जी आया नू, मैं हाँ तुहाडे नाल हरकीरत सिंह आलूवालिया। यूके ते यूरोप दे विच वसदे सारे दर्शकों नू मेरी तरफों प्यार भरी सत श्री अकाल। लैके हाजिर हाँ जी तुहाडा हरमन प्यारा शो अज दा मुद्दा। दोस्तों वो प्रोग्राम, वो इशूज़, वो मसले जिन्हां दे उत्ते असी विचार वटांदरा करदे हां और तुसी उस मुतलक अपने विचार साडे नाल सांझे करदे हो। असी कोशिश करदे हां उहनां मसलियां दे उत्ते गल हो सके, उहनां इशूज़ के उत्ते गल हो सके जो कि नैशनल अते इंटरनेशनल प्लेटफॉर्म के उत्ते डायलॉग बने हुए हैं। कोशिश रहिंदी है साडी कि तुसी अपने विचार साडे नाल इस मुतलक सांझे करिया करो और तुसी करदे भी हो। मैं उन्हां सारे दर्शकों का धन्यवाद करदा जो सानू कॉल करके अपने कंकलूजनस, अपने फीडबैक, अपने सजैशनस सानू इस मुतलक देंदे हन। ते अज असी जिस मुद्दे उत्ते गल करन जा रहे हां, जो कि मैं तुहानू कहा भी सीगा पिछले वीक तो कि असी अज गल करांगे उसी मुद्दे दे उत्ते जो कि तुहाडे शहर दे विच खास तौर पर लंडन दे विच 12 तरीक नूं होण वाला है। जी हाँ, ज़्यादा समय ना लैंदा होया मैं अज गल करांगा रेफरेंडम 2020 बारे। दोस्तों पिछले कई दहाकियां तो असी वेखदे आ रहे हैं कि खालिस्तान मूवमेंट नूं लैके कई मूवमेंट जिहड़ियां हन ओह चलाईआं गईआं हन। वख-वख जिहड़े सियासतदान ने वख-वख जिहड़ी प्रतिक्रिया हन इस मुतलक भी सामने आ चुकीआं हन। जिहड़ी एसोसीएशन रेफरेंडम 2020 करवा रहीआं हन, अज उन्हां तों भी जवाब लवांगे और जिहड़े साडे पंजाब दे विच वसदे सियासतदान ने उन्हां तों भी जवाब लवांगे। उन्हां दी प्रतिक्रिया भी असी मंगाई है इस मुतलक कि उन्होंने की क्या है, कि आखिरकार ब्लू प्रिंट की है, की रोड मैप हैगा रेफरेंडम 2020 की हैगा, इस मुतलक असी अज विचार वटांदरा जारी करन दी कोशिश करांगे। और जिहड़े साडे सियासतदान ने ओह की कहना चाहुंदे ने, यानी कि खास तौर पर जिहड़े सेंट्रल गवर्नमेंट आ ओह की कहना चाहुंदी है, मैं दर्शकों नूं दसदा कि 12 अगस्त नूं इह जिहड़ा 2020 रेफरेंडम नूं लैके जिहड़ा इकट्ठ होण वाला लंडन विखे, इस दे उत्ते भारत सरकार ने ब्रिटानिया सरकार नूं दरख्वास्त की है कि यह रेफरेंडम ना जिहड़ी इकट्ठ हो रहा रेफरेंडम नूं लैके ना होए। तो जिहड़ी एजेंसियां हन उन्होंने भी नज़र पाई हुई हैं कि कि ऑर्गनाइजेशनस इस दे विच भाग लैंदियां हन, इस इकट्ठ दे विच पहुँचदियां हन। अपने अपने जिहड़े तर्क ने वो समझ आ रहे हैं, लेकिन जस ब्रॉडकास्टिंग की टीम और जस ब्रॉडकास्टिंग इस किसी भी प्रतिक्रिया की गल्लां नूं हल्लाशेरी नहीं दे रहा। तर्क दोनों असी तुहाडे सामने रखांगे अज और तुसी खुद आप फैसला करना है इस मुतलक कि तुहाडे की सजैशनस ने, तुहाडे की राय है। और मैं जानना चाहवांगा जरूर तुहाडे तों जिहड़ियां गल हो रही हैं और जिहड़े सोशल मीडिया के उत्ते भी गल्लां हो रही हैं, इस दे उत्ते तुहाडे की विचार ने, वो जानने की कोशिश असी जरूर करांगे। पहले मैं तुहानूं सुना देवां कि कैप्टन अमरिंदर सिंह मुख्यमंत्री पंजाब, उन्हां दा इस मुतलक की कुछ कहना, आओ सुनते हैं। ਨਾ ਘੱਟ ਤੁਸੀਂ ਉਹਦੇ ਬੋਲੋ, ਉਹ ਜਿਹੜੀ ਗੁੱਤ ਜੀ ਹੈ ਉਹਦੀ ਪਾਈ ਹੋਈ ਕਲੇਵਰ ਨੇਮ ਉਹਦਾ ਕਰੋ ਪੰਨੂ ਚ ਹੈ, ਜਿੰਨਾ ਘੱਟ ਬੋਲੋ ਇੰਨਾ ਹੀ ਵਾਧੂ ਹੈ। 2020 'ਚ ਕੀ ਕਰ ਲੂਗਾ ਪੰਜਾਬ ਦੇ ਵਿੱਚ, ਇਨ ਹਿੰਦੁਸਤਾਨ ਇਜ਼ ਦੇ ਐਨੀ ਸਟੇਟ ਵੇਅਰ ਦਾ ਸਿੱਖਸ ਆਰ ਨੋਟ ਡੂਇੰਗ ਵੈਲ, ਇਜ਼ ਪੰਜਾਬ ਨੋਟ ਡੂਇੰਗ ਵੈਲ, ਯੂ ਨੇਮ ਮੀ ਵਨ ਸਟੇਟ ਵੇਅਰ ਦੇ ਆਰ ਨੋ ਸਿੱਖਸ, ਵਾਟ ਇਜ਼ ਦਿਸ ਨੌਨਸੈਂਸ ਇਜ਼ ਫੈਲੋਜ਼ ਡੂਇੰਗ ਦੇਅਰ ਸਿਟਿੰਗ ਦੇਅਰ, ਹੀ ਮੇਕਸ ਮਨੀ ਔਨ ਦਿਸ, ਰੌਲਾ ਪਾਈ ਜਾਂਦਾ ਬਸ ਪਾਉਂਡ। ਜਿਹੜੇ ਪੈਸੇ ਦੇ ਰਹੇ ਨੇ ਜੋ ਬੁਲਾ ਰਹੇ ਨੇ, ਵਾਟ ਇਜ਼ ਦੈਟ ਇੰਡੀਕੇਟ, ਆਪਣੇ ਆਪ ਨਹੀਂ ਜਾਣਾ ਚਾਹੁੰਦਾ ਕੋਈ, ਪੈਸੇ ਭੇਜ ਦਿਓ ਜੀ, ਟਿਕਟ ਹੁਣ ਜਾਊਗਾ, ਅੱਧ ਘੰਟਾ ਟ੍ਰੈਫਿਕ ਐਲਗਰ ਸਕੁਆਇਰ 'ਚ ਚਲਿਆ ਜਾਊਗਾ, ਉਸ ਤੋਂ ਬਾਅਦ ਫਿਰ 4-5 ਦਿਨ ਲੰਡਨ ਘੁੰਮ ਕੇ ਆਜੂ ਵਾਪਸ। ਅਬਾਊਟ ਵਾਟ ਆਈ ਸਪੈਂਡ ਓਵਰ 1 hour ਐਵਰੀ ਨਾਈਟ ਲੁਕਿੰਗ ਥਰੂ ਦਾ ਸੋਸ਼ਲ ਮੀਡੀਆ ਟੂ ਸੀ ਵਾਟ ਦਾ ਪੀਪਲ ਆਰ ਦੇਅਰ, ਹਾਊ ਮੈਨੀ ਪੀਪਲ ਆਰ ਦੇਅਰ, ਹਾਊ ਮੈਨੀ ਪੀਪਲ ਰਿਸਪੋਂਡ, ਹੈਵ ਯੂ ਸੀਨ ਟੀ ਵੀ 84, 100 ਕੁ ਬੰਦਾ ਉਹਨਾਂ ਨੂੰ ਰਿਸਪੋਂਡ ਕਰੀ ਜਾਂਦਾ। ਵੀ ਆਰ ਨੋਟ ਬੋਦਰਡ ਅਬਾਊਟ ਦੀਸ ਥਿੰਗਸ, ਆਈ ਨੋ ਦੈਟ ਦ ਪੀਪਲ ਆਫ ਪੰਜਾਬ ਵਾਂਟ ਪੀਸ, ਪੀਪਲ ਆਫ ਪੰਜਾਬ ਵਾਂਟ ਡਿਵੈਲਪਮੈਂਟ, ਦੇ ਵਾਂਟ ਇੰਡਸਟਰੀ, ਦੇ ਵਾਂਟ ਟੂ ਫਾਈਂਡ ਜੋਬ ਫੋਰ ਦੇਅਰ ਚਿਲਡਰਨ ਐਂਡ ਦੇ ਵਾਂਟ ਗੁੱਡ ਐਜੂਕੇਸ਼ਨ, ਉਸ 'ਤੇ ਅਸੀਂ ਕੋਨਸਨਟਰੇਟ ਕਰਦੇ। ਇਹ ਗੁੱਟ ਵਾਲੇ ਨੂੰ ਬੋਲਣ ਦਿਓ ਜੋ ਮਰਜ਼ੀ ਬੋਲੀ ਜਾਂਦੇ। ਅਤੇ ਕਈ ਅਜਿਹੇ ਮੁਲਕ ਹਨ ਜਿੱਥੇ ਇਹ ਰੈਫਰੈਂਡਮ ਦੀ ਗੱਲ ਹੋਈ ਵੀ ਹੈ ਔਰ ਉੱਥੇ ਰੈਫਰੈਂਡਮ ਕਰਾਇਆ ਵੀ ਗਿਆ ਹੈ, ਖਾਸ ਤੌਰ 'ਤੇ ਯੂਕੇ ਦੇ ਵਿੱਚ, ਇਜਿਪਟ, ਮੋਰੋਕੋ ਦੇ ਵਿੱਚ, ਬਾਂਗਲਾਦੇਸ਼, ਹੋਂਗਕੋਂਗ, ਇੰਡੋਨੇਸ਼ੀਆ, ਇਰਾਨ, ਮਲੇਸ਼ੀਆ ਅਤੇ ਅਜਿਹੇ ਵੱਖ ਵੱਖ ਦੇਸ਼ ਹਨ ਜਿੱਥੇ ਇਹ ਰੈਫਰੈਂਡਮ ਹੋਇਆ, ਜਨਮਤ ਹੋਇਆ। ਅਤੇ ਲੇਕਿਨ ਹੁਣ ਵੇਖਣਾ ਹੋਏਗਾ ਕਿ ਜਿਹੜੀ ਇਹ ਤਸਵੀਰ ਪੰਜਾਬ ਦੇ ਵਿੱਚ, ਜਿਹੜੀ ਇਹ ਤਜਵੀਜ਼ ਪੰਜਾਬ ਦੇ ਵਿੱਚ ਰੱਖੀ ਜਾ ਰਹੀ ਹੈ ਰੈਫਰੈਂਡਮ 2020 ਦੀ, ਇਹ ਤਸਵੀਜ਼ ਆਖਿਰਕਾਰ ਹੈ ਕੀ ਔਰ ਇਸ ਤਜਵੀਜ਼ ਦੇ ਵਿੱਚ ਕੀ ਵਾਕਈ ਹੀ ਜਿਹੜੀ ਗੱਲ ਖਾਲਿਸਤਾਨ ਮੂਵਮੈਂਟ ਦੀ ਹੋ ਰਹੀ ਹੈ, ਇਹ ਉਹਨੂੰ
ਅਮਲੀਜਾਮਾ ਪਹਿਨਾਉਂਦੀ ਹੈ, ਆਖਿਰਕਾਰ ਇਹਦਾ ਬਲਿਊ ਪ੍ਰਿੰਟ ਕੀ ਹੈਗਾ? ਇਹ ਸਾਰੇ ਤਰਕ ਜਾਣਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਮੇਰੇ ਕੋਲ ਵੱਖ ਵੱਖ ਪ੍ਰਤੀਕਿਰਿਆ ਹੈਗੀਆਂ, ਹੋਰ ਵੀ ਜਿਹੜੇ ਆਪਣੇ ਨੁਮਾਇੰਦੇ ਹਨ ਪੰਜਾਬ ਤੋਂ, ਉਹਨਾਂ ਨੇ ਵੀ ਇਸ ਮੁਤਲਕ ਆਪਣੇ ਵਿਚਾਰ ਸਾਂਝੇ ਕੀਤੇ ਹਨ। ਔਜਲਾ, ਓਪੀ ਸੋਨੀ, ਉਹ ਵੀ ਕੁਝ ਕਹਿ ਰਹੇ ਹਨ, ਇੱਕ ਵਾਰੀ ਉਹਨਾਂ ਦੇ ਵੀ ਜਿਹੜੀ ਗੱਲ ਹੈ ਉਹ ਵੀ ਸੁਣ ਲੈਂਦੇ ਹਾਂ। ਸਰਕਾਰ ਨੂੰ ਪਹਿਲੋਂ ਨੋਟਿਸ ਲੈਣਾ ਚਾਹੀਦਾ। ਅੱਜ ਹਿੰਦੁਸਤਾਨ ਦੇ ਵਿੱਚ ਵੀ 2020 ਦੇ ਸੋਸ਼ਲ ਮੀਡੀਆ ਦੇ ਰੈਫਰੈਂਡਮ ਦੀਆਂ ਗੱਲਾਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਉਹਦੇ ਕਈ ਵਾਰੀ ਪੋਸਟਰ ਲੱਗਦੇ ਨੇ, ਕਈ ਵਾਰੀ ਉਹਨਾਂ ਦੀਆਂ ਅਖਬਾਰਾਂ ਦੇ ਵਿੱਚ ਪੂਰੀ ਤਰਜੀਹ ਦਿੱਤੀ ਜਾਂਦੀ ਹੈ। ਭਾਰਤ ਸਰਕਾਰ ਨੂੰ ਡੇ 1 ਤੋਂ ਨੋਟਿਸ ਲੈਣਾ ਚਾਹੀਦਾ। ਪੰਜਾਬ ਨੇ ਜਿਹੜਾ ਸੰਤਾਪ ਪਹਿਲਾਂ ਝੇਲਿਆ ਜੀ, ਟੈਰਰਿਜ਼ਮ ਦਾ ਜਿਹੜਾ ਸੀਗਾ ਉਹ ਵੀ ਇੰਟਰਨੈਸ਼ਨਲ ਜੀਓਪੋਲਿਟਿਕਸ ਦਾ ਅਸਰ ਸੀਗਾ ਸਟੇਟ 'ਤੇ, ਸਾਡੀ 'ਤੇ, ਔਰ ਇੰਟਰਨੈਸ਼ਨਲ ਸਾਜ਼ਿਸ਼ਾਂ ਜਿਹੜੀਆਂ ਸਾਨੂੰ ਵੀਕਨ ਕਰਨ ਦੀਆਂ ਹੋ ਰਹੀਆਂ ਸੀਗੀਆਂ। ਪੰਜਾਬ ਦੇ ਰਾਹੀਂ ਚੁਣਿਆ ਸੀ ਉਸ ਵੇਲੇ ਜੀਓਪੋਲਿਟਿਕਸ ਨੂੰ ਦੇਖਦੇ ਹੋਏ ਕਿ ਇੰਡੀਆ ਨੂੰ ਕਿਵੇਂ ਵੀਕ ਕਰਤਾ ਜਾ ਸਕਦਾ। ਟੈਰਰਿਜ਼ਮ ਦੀ ਪ੍ਰੋਬਲਮ ਇਕੱਲੀ ਪੰਜਾਬ ਦੀ ਪ੍ਰੋਬਲਮ ਸੀ, ਇਟ ਵਾਜ਼ ਅ ਨੈਸ਼ਨਲ ਪ੍ਰੋਬਲਮ। ਅਤੇ ਵੱਖ ਵੱਖ ਪ੍ਰਤੀਕਿਰਿਆ ਜਿਹੜੀ ਆ ਉਹ ਜੀ ਇਸ ਮੁਤਲਕ ਆਉਣੀਆਂ ਸ਼ੁਰੂ ਹੋ ਚੁੱਕੀਆਂ ਹਨ। ਅਤੇ ਹੁਣ ਮੇਰੇ ਕੋਲ ਪ੍ਰਤੀਕਿਰਿਆ ਇੱਕ ਹੋਰ ਵੀ ਹੈ, ਆਪਾਂ ਉਹ ਵੀ ਸੁਣਦੇ ਹਾਂ ਕਿ ਇਸ ਮੁਤਲਕ ਉਹ ਕੀ ਕੁਛ ਕਹਿਣਾ ਚਾਹੁੰਦੇ ਹਨ। ਇਹ ਸਾਰੀ ਚੀਜ਼ਾਂ ਆ ਜੋ ਮੈਂ ਚੀਜ਼ ਬਤਾਈ ਆਪਕੋ ਕਿ ਇਹ ਸੈਪਰੇਟਿਸਟ ਐਕਟੀਵਿਟੀ ਹੈ, ਉਹ ਕਵਰ ਹੋ ਗਿਆ ਇਸਮੇ। ਜੋ ਹਮਨੇ ਕਿਹਾ ਕਿ ਇਹ ਪ੍ਰੋਮੋਟ ਕਰੇਗਾ ਵਾਇਲੈਂਸ ਕੋ, ਪ੍ਰੋਪੋਗੇਟ ਕਰੇਗਾ, ਉਹ ਵੀ ਕਵਰ ਹੋ ਗਿਆ। ਤੋ ਜਿਤਨਾ ਸਟਰੋਂਗਲੀ ਹੋ ਸਕਤਾ ਥਾ ਹਮਨੇ ਇਸ ਮੈਟਰ ਕੋ ਟੇਕਅਪ ਕੀਆ ਯੂਕੇ ਕੇ ਸਾਥ, ਔਰ ਰਾਈਟਿੰਗ ਮੇਂ ਹੀ ਨਹੀਂ, ਹਮਨੇ ਉਨਕੇ ਸਾਥ ਮੀਟਿੰਗ ਵੀ ਕੀ ਹੈ, ਔਰ ਉਨਕੇ ਸਾਥ ਰਿਪੀਟਡਲੀ ਹਮਨੇ ਇਹ ਕਿਹਾ ਹੈ ਕਿ ਇਹ ਜੋ ਹੋ ਰਿਹਾ ਹੈ ਇਹ ਇੱਕ ਇੱਕ ਐਕਟੀਵਿਟੀ ਹੈ ਜੋ ਹਮਾਰੇ ਹਿੱਤ ਮੇਂ ਨਹੀਂ ਹੈ। ਤੇ ਸਿਮਰਜੀਤ ਸਿੰਘ ਮਾਨ ਉਹ ਕੀ ਕਹਿਣਾ ਚਾਹੁੰਦੇ ਹਨ, ਇੱਕ ਵਾਰੀ ਉਹਨਾਂ ਦੀ ਵੀ ਗੱਲ ਸੁਣ ਲੈਂਦੇ ਹਾਂ। 2020 ਦਾ ਸਾਨੂੰ ਕੋਈ ਖਬਰ ਨਹੀਂ ਦੇ ਰਹੀ, ਅਸੀਂ ਤਾਂ ਬਹੁਤ ਉਹਦਾ ਪੁੱਛਗਿੱਛ ਕੀਤੀ ਹੈ ਕਿ ਸਾਨੂੰ ਵੀ ਦੱਸ ਦਿਓ ਇਹ ਕਾਹਦੇ ਲਈ ਹੈ, ਕਿਵੇਂ ਰੈਫਰੈਂਡਮ ਹੋਊਗਾ, ਕਿਉਂ ਕਰਕੇ ਜਿਹੜਾ ਰੈਫਰੈਂਡਮ ਹੁੰਦਾ ਉਹ ਸਿਰਫ ਸਰਕਾਰ ਮੋਟ ਕਰਾਉਂਦੇ ਹੈ, ਜਿਵੇਂ ਸਪੇਨ ਦੇ ਵਿੱਚ ਹੋਇਆ, ਬਰਤਾਨੀਆ ਦੇ ਵਿੱਚ ਹੋਏ, ਹੁਣੇ 2 ਰੈਫਰੈਂਡਮ ਹੋਏ ਆ, ਅਤੇ ਇਹ ਰੈਫਰੈਂਡਮ ਕਿਵੇਂ ਹੋਊਗਾ? ਅਸੀਂ ਤਾਂ ਉਹਨਾਂ ਨੂੰ ਦੱਸਿਆ ਕਿ ਭਰਾਵੋ ਜੇ ਤੁਸੀਂ ਰੈਫਰੈਂਡਮ 2020 ਕਰਾਉਣਾ ਹੈ ਤਾਂ ਤੁਸੀਂ ਸਾਡੇ ਨਾਲ ਵੀ ਮਿਲ ਜਾਓ, ਕਿ ਅਸੀਂ ਕਹਿੰਦੇ ਹਾਂ ਕਿ 2019 ਦੇ ਵਿੱਚ ਅਗਲੇ ਸਾਲ ਇਲੈਕਸ਼ਨਸ ਆ ਰਹੇ ਆ ਪਾਰਲੀਮੈਂਟ ਦੇ, ਅਤੇ ਸਾਡੀ ਪਾਰਟੀ ਅਕਾਲੀ ਦਲ ਅੰਮ੍ਰਿਤਸਰ ਹਮੇਸ਼ਾ ਖਾਲਿਸਤਾਨ ਦੇ ਮੁੱਦੇ 'ਤੇ ਲੜਦਾ ਇਲੈਕਸ਼ਨ, ਅਤੇ ਜੇ ਤੁਸੀਂ ਸਾਡਾ ਸਾਥ ਦਿਓ ਤਾਂ ਉਹ ਵੋਟਾਂ ਇਹ ਗਿਣੀਆਂ ਜਾਣਗੀਆਂ। ਇਹ ਵੋਟਾਂ ਗਿਣੋਗੇ ਕਿਵੇਂ ਇਹ ਸਾਨੂੰ ਸਮਝਾਉਂਦੇ ਨਹੀਂ ਹੈ, ਜਿੰਨਾ ਚਿਰ ਸਮਝਾਉਂਦੇ ਨਹੀਂ ਅਸੀਂ ਉਹਦੇ ਬਾਰੇ ਕੀ ਕਹਿ ਸਕਦੇ ਹਾਂ ਕਿ 12 ਤਰੀਕ ਨੂੰ ਉਹਨਾਂ ਨੇ ਲੰਡਨ ਦੇ ਵਿੱਚ ਕੋਈ ਡਿਕਲੇਰੇਸ਼ਨ ਕਰਨੀ ਹੈ। ਜਿੰਨਾਂ ਨੇ ਜਾਣਾ ਹੈ ਉਹ ਜਾਣ, ਅਸੀਂ ਰੋਕਦੇ ਨਹੀਂ। ਅਤੇ ਤਸਵੀਰ ਜਿਹੜੀ ਹੈ ਉਹ ਇਹਨਾਂ ਸਿਆਸਤਦਾਨਾਂ ਦੇ ਮੁਤਲਕ ਹਜੇ ਸਾਫ਼ ਨਹੀਂ ਹੋ ਪਾ ਰਹੀ ਕਿ ਆਖਿਰਕਾਰ ਰੈਫਰੈਂਡਮ 2020 ਹੋਏਗਾ ਕਿਵੇਂ, ਇਸ ਦੀ ਤਜਵੀਜ਼ ਕੀ ਹੈਗੀ ਹੈ। ਆਲ ਓਵਰ ਵਰਲਡ ਦੇ ਵਿੱਚ ਇਹ ਡਾਇਲੋਗ ਤਾਂ ਬਣਿਆ ਹੋਇਆ, ਲੇਕਿਨ ਇਹ ਹੋਏਗਾ ਕਿਵੇਂ? ਇਸੀ ਗੱਲਾਂ ਨੂੰ ਲੈ ਕੇ ਅੱਜ ਅਸੀਂ ਕਰਾਂਗੇ ਅੱਜ ਦਾ ਮੁੱਦਾ, ਔਰ ਲਵਾਂਗੇ ਵੱਖ ਵੱਖ ਜਿਹੜੀ ਪ੍ਰਤੀਕਿਰਿਆ ਹੈਗੀ ਹੈ ਭਾਰਤ ਤੋਂ। ਕੋਸ਼ਿਸ਼ ਕਰ ਰਹੇ ਹਾਂ ਅਸੀਂ ਇਸ ਬ੍ਰੇਕ ਤੋਂ ਉਸ ਪਾਰ ਜੋੜਾਂਗੇ ਉਹਨਾਂ ਸਿਆਸਤਦਾਨਾਂ ਨੂੰ ਜੋ ਇਸ ਮੁਤਲਕ ਆਪਣੇ ਵਿਚਾਰ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੈ, ਯਾਨੀ ਕਿ ਕੇਂਦਰ ਸਰਕਾਰ, ਭਾਰਤ ਸਰਕਾਰ ਇਸ ਮੁਤਲਕ ਕੀ ਕੁਛ ਕਹਿਣਾ ਚਾਹੁੰਦੀ ਹੈ, ਉਹਨਾਂ ਦੇ ਨੁਮਾਇੰਦੇ ਅਸੀਂ ਲੈ ਕੇ ਆਵਾਂਗੇ ਇਸ ਬ੍ਰੇਕ ਤੋਂ ਉਸ ਪਾਰ।